हम आए हैं और अपना हक लेकर जाएंगे। साडे सदर कहेंगे पूरा पंजाब बंद करना, असी उन्हां दे नाल आ, असी पूरा पंजाब बंद करांगे पूरा। मैं इस टाइम बाबू साबू इंटरचेंज पे खड़ा हूँ, बाबू साबू इंटरचेंज पे। ये ट्रांसपोर्टर की पहिया जाम हड़ताल है, ट्रांसपोर्टर ने पहिया जाम हड़ताल कर दी है। ये देखें सारा ब्लॉक किया हुआ है, ये टोटली ब्लॉक हो गया है नाजीन। यहाँ पे मजदे कंटेनर, यहाँ पे हर चीज़ खड़ी कर दी गई है, खाली ये देखें मजदे खड़े किए हुए हैं। ये देखें, ये मैं आपको बताऊँ कि सामने बिल्कुल बाबू साबू, वो देखें आदमी ये जा रहे हैं, पता चला है जी गाड़ी किसी ने साइड पे की है, तो ये पूरे मजदे की टीमें जा रही हैं। जिसके ऊपर हमने कल जाकर शो किया था, सबसे पहले हमने बात की जो बदतमीज है गुरु कृष्ण करने खड़े हैं, अगर आप लोगों के पास बादशाह में आओ पड़े, सबसे पहले लफाल दिया चीफ ऑफिसर ने कि खिलाफ के साथ पेश करना, किसी के साथ किसी ड्राइवर से बदतमीजी नहीं करनी। मैंने वीडियो शेयर की थी और अपना रिटर्न लेटर जारी किया था, ग्रुप में शेयर किया था। उसके बाद इंतहाई फिटनेस सर्टिफिकेट किसने दे रहे हैं, ऑस्ट्रेलिया कंपनी गैर मुल्की है, पाकिस्तान की नहीं है, गैर मुल्की कंपनी के बावजूद जिसके म्यार के लिए हमें आने के लिए गरीब ट्रांसपोर्टर जैसे चला गया, छोड़ गया, उसके बाद नहीं 5-7 लाख रुपया जारी करने के लिए वो अपना रोजगार ही छोड़ गया ट्रांसपोर्ट का। अभी तो ट्रांसपोर्ट वही करता है जिसकी गाड़ी 40 लाख वाली है। फिटनेस सर्टिफिकेट लेने के लिए हम लोग जा रहे हैं, फिटनेस सर्टिफिकेट के लिए 2-3 दिन हमारी गाड़ी दिहाड़ी तो रही है, फिटनेस सर्टिफिकेट चालू हो गया जी। एक वार्डन पुलिस वाला चौक में खड़ा है, वार्डन पुलिस वाला चौक में खड़ा है, वो कह रहा है जी इसकी रेंज देखो जी, ना हमारे पास आर्मी म्यार का तेल, ना डीजल, ना मोबाइल, फिर वो स्पीड से दुनिया के बड़े चलान कर इसका। ये हमने ऊपर लिखवाया है कि फिटनेस सर्टिफिकेट होने पर, फिटनेस सर्टिफिकेट होने पर किसी भी गाड़ी का दुनिया का चलान नहीं होगा। इसकी इंशाल्लाह ताला अमली काम शुरू होगा आज से, मेरे को ये पूर्णी फैसलाबाद से, कल से मेरे को गाड़ियाँ खड़ी है। जब कोई नई रिपोर्ट आएगी उस पर अमल दरामद के लिए हम तैयार होंगे आपके लिए, फैसलाबाद में इंशाल्लाह ताला आपके लिए हमेशा तैयार हैं, तैयार रहेंगे, तैयार हैं। ये ट्रांसपोर्टर की पहिया जाम हड़ताल है पूरे पाकिस्तान में, तो ये कोई गाड़ी पुलिस वाले ने साइड पे की थी, तो ये अब दोबारा उधर गाड़ी लगाने जा रहे हैं। ये देखिए नाज़रीन ट्रांसपोर्टर के मतलब मुतालबात है। ये देखिए नाज़रीन ये गाड़ी पुलिस ने साइड पे की थी रास्ता क्लियर करने के लिए, ये ट्रांसपोर्टर पहुंच गए हैं, उन्होंने कहा दोबारा गाड़ी वहाँ पर लगाओ। ये देखिए, ये देखिए ये ट्रांसपोर्टर उधर पहुंच गए हैं। ये देखिए ट्रांसपोर्टर फिर आ गए, पीछे करती थी राह दिता पुलिस वाले ने। अच्छा ते हुण वापस ले आ रहे हो? अच्छा बंद करो, बंद करो। शाहजी की है? हाँ जी की है सब कुछ बंद। लेकिन नाज़रीन ये पुलिस वाले ने गाड़ी पीछे कर दी थी, ट्रांसपोर्टर फिर दोबारा लेके आ रहे हैं गाड़ी। की सूरत हाल है, चलान बहुता कर देने हैं।
पूरा पंजाब बंद करना असि उन्होंने नाल असि पूरा पंजाब बंद करांगे पूरा लाहौर बंद करांगे अपना हक लैके जावांगे इस तरह नहीं असि जावांगे नहीं है ये पुलिस उन्होंने बुला ली है डंडे डूडे मारन कोई गल नहीं पुलिस बुला रही है असि डंडे खावांगे रोज रोज डंडे खान नाल अज एक दिन डंडे खा कसूरवार कौन है ज्यादा करन दा सारा कुछ ब्लैकमेल करते ने गए भी मसलन कोई भी वाक्य हो जाता ड्राइवर से परचा हो जाता ਉਹਦਾ ਰਿਕਾਰਡ ਪਿੱਛੇ ਰਹਿੰਦਾ ਡਰਾਈਵਰ ਜ਼ਮਾਨਤ ਕਰਾ ਕੇ ਗੱਡੀ ਚਲਾ ਰਿਹਾ ਇਹ ਰਾਤ ਨੂੰ ਪੁਲਿਸ ਵਾਲੇ ਡਰਾਈਵਰ ਦਾ ਸ਼ਨਾਖਤੀ ਕਾਰਡ ਲੈ ਕੇ ਚੈੱਕ ਕਰਦੇ ਨੇ ਕਿਉਂਕਿ ਉਹ ਡੇਟਾ ਪਿੱਛੇ ਮੌਜੂਦ ਹੁੰਦਾ ਨੈਟ ਤੇ ਆ ਜਾਂਦਾ ਬਿਲਕੁਲ ਫਿਰ ਡਰਾਈਵਰ ਨੂੰ ਬਲੈਕਮੇਲ ਕਰਦੇ ਨੇ ਤੇਰੇ ਤੇ ਪਰਚਾ ਹੈਗਾ ਥਾਣੇ ਚੱਲ ਨਹੀਂ ਜਾਣਾ ਤੇ 10,000 ਰੁਪਇਆ ਦੇ ਜੇ ਤੇ ਪਰਚਾ ਹੈਗਾ ਗੱਡੀ ਥਾਣੇ ਲੈ ਚੜਾ 1 ਕਿਲੋਮੀਟਰ ਥਾਣਾ ਹੈਗਾ ਏਡੀ ਦੂਰ ਥਾਣਾ ਹੈਗਾ ਉੱਥੇ ਗੱਡੀ ਲਾ ਕੇ ਚੱਲ ਇਸ ਤਰ੍ਹਾਂ ਬਲੈਕਮੇਲ ਕਰਦੇ ਨੇ ਤੇ ਸਦਰ ਕਹਿ ਰਿਹਾ ਸਾਡੇ ਮੁਤਾਲਬਾ ਮੰਨੇ ਜਾ ਰਹੇ ਨੇ ਥੋੜੇ ਥੋੜੇ ਕਰਕੇ ਮੰਨੇ ਜਾ ਰਹੇ ਨੇ ਤੇ ਅਸੀਂ ਇਨਸ਼ਾਅੱਲਾ ਪੂਰਾ ਮੰਨੇ ਗਏ ਅਸੀਂ ਰਾਸਤੇ ਖੋਲਾਂਗੇ ਸਾਰੇ ਨਹੀਂ ਅਗਰ ਇਹਨਾਂ ਨੇ ਹਫਤਾ ਕਿ ਤੁਹਾਡੀ ਗੱਲ ਮੰਨ ਲਈ ਹਫਤੇ ਬਾਅਦ ਫਿਰ ਅਸੀਂ ਕੰਮ ਸ਼ੁਰੂ ਹੋ ਗਿਆ ਫਿਰ ਕੀ ਕਰੋ ਪਤਾ ਨਹੀਂ ਅੱਜ ਖੁੱਲਣੀ ਆ ਹਫਤਾ ਬਾਅਦ ਕਿਉਂ ਮੰਨਣਗੇ ਸਾਲਾ ਸਾਲ ਮੰਨਣਗੇ ਅੱਛਾ ਜੀ ਹਾਂ ਜੀ ਸਾਡੇ ਨਾਲ ਜੋ ਸਾਜੀ ਡੱਟੇ ਹੋਏ ਤੁਸੀਂ ਜੀ ਡੱਟੇ ਇਨਸ਼ਾਅੱਲਾ ਇਨਸ਼ਾਅੱਲਾ ਅਜਾ ਵਾਲਟਾਂ ਨੇ ਕੀ ਕਹਿੰਦੇ ਨੇ ਯਾਰ 50 ਰੁਪਏ ਦੇ ਦਿਓ ਯਾਰ ਚੱਲ ਨਹੀਂ ਚਲਾਨ ਕਰਦੇ 50 ਰੁਪਏ ਦੇ ਦਿਓ ਬੋਤਲ ਹੀ ਪੀ ਲਈਏ ਐਡੇ ਬੇਸ਼ਰਮ ਲੋਕ ਨੇ ਅੱਛਾ ਹਰਾਮ ਖਾਂਦੇ ਨੇ ਕੁੜੀ ਆਵੇ 5-5 ਲੱਖ ਰੁਪਏ ਦੀ ਫਾਈਲ ਦਿੱਤੀ ਇਹਨਾਂ ਨੇ ਫਾਈਲਾਂ ਬੰਦ ਕੀਤੀਆਂ ਨੇ ਅਸੀਂ ਨਹੀਂ ਘਰੋਂ ਬਣਾ ਕੇ ਲਿਆਂਦੀਆਂ ਇਹਨਾਂ ਨੇ ਦਿੱਤੀਆਂ ਨੇ ਸਾਨੂੰ ਬਿਲਕੁਲ ਬਿਲਕੁਲ ਠੀਕ ਹੈ ਉਹਨਾਂ ਨੇ ਕਿਸੇ ਨੇ ਸਾਨੂੰ 5-5 ਲੱਖ ਰੁਪਏ ਲਿਆ ਠੀਕ ਹੈ ਹਰਾਮ ਖਾਂਦੇ ਨੇ ਕੁੜੀ ਆਵੇ ਸਾਰੇ ਨਹੀਂ ਤੁਹਾਡਾ ਕਿੰਨਾ ਕੁ ਚਲਾਨ ਹੁੰਦਾ 10,000 ਦਾ 10,000 ਦਾ 20,000 ਦਾ 5,000 ਕਿਰਾਇਆ ਹੁੰਦਾ 20,000 ਦਾ ਚਲਾਨ ਕਰ ਦਿੰਦੇ ਨੇ ਬਾਰਡਰ ਨਾਲ ਗੱਲ ਕੀਤੀ ਉਹ ਕਹਿੰਦਾ ਇਹਨਾਂ ਦੇ ਲਾਇਸੈਂਸ ਨਹੀਂ ਹੁੰਦੇ ਇਹਨਾਂ ਨੂੰ ਉਹਨੂੰ ਕਹਿੰਦਾ 100 ਰੁਪਏ ਜਦੋਂ ਲੈਣਾ ਹੈ ਉਦੋਂ ਲਾਇਸੈਂਸ ਬਣ ਜਾਂਦਾ ਹੈ ਜਦੋਂ ਕਹਿੰਦਾ ਮੈਂ ਯਾਰ ਬੋਤਲ ਲਿਆ ਦੇ 1.5 ਲੀਟਰ ਦੀ ਸ਼ਰਮ ਕਰੋ ਯਾਰ ਝੂਠ ਬੋਲ ਰਹੇ ਨੇ ਲਾਇਸੈਂਸ ਹੈ ਨੇ ਨਾ ਸਾਰੇ ਲਾਇਸੈਂਸ ਹੈਗੇ ਨੇ ਲਾਇਸੈਂਸ ਸਾਰਿਆਂ ਦੇ ਹੈਗੇ ਨੇ ਇਹ ਝੂਠ ਬੋਲਦੇ ਨੇ ਮਤਲਬ ਕੰਪਨੀ ਕਿਸੇ ਨੂੰ ਲਾਇਸੈਂਸ ਤੋਂ ਬਗੈਰ ਨਹੀਂ ਰੱਖਦੀ ਇੰਜ ਗੱਲ ਨਹੀਂ ਇਹ ਵੇਖੋ 21,000 ਰੁਪਏ ਦੇ ਚਲਾਨ ਨੇ ਆ ਸਾਡੇ 21,000 ਰੁਪਏ ਦੇ ਚਲਾਨ ਨੇ ਇਹ ਜ਼ੂਮ ਕਰਕੇ ਦਿਖਾ ਰਹਾ ਹਾਂ ਮੈਂ ਆਪਕੋ बैठे रोटी खा रहे मुक जाएंगे दरबार देखा आ जाएंगे आवाम भी परेशान हो रही पिछे आने होंगी रहनी है आवाम नु पता नहीं है जो दस भी घर कुछ नहीं जाता चलान करदे इसलिए अपना मुतालबा लै गया अगर वो नहीं मानते तुहाडी गल ते फिर की करोगे बैठे रहोगे की कहंदे हो तुसीं चाचा बैठे रहोगे रोटी छुट्टी खाधी है पेट छेट भरिया तुहाडा अच्छा मुतालबा क्या चलान ना करें आपका चलान तो वैसे होना चाहिए तो होना है जायज होगा लेकिन जायज होना चाहिए इतना नहीं है मतलब ये ज्यादा करते हैं चलान 20,000 का चलान होता है दो दो जगह पे चलान करते हैं बात बताते नहीं है पहले बंदे दो शनाख्ती कार्ड चलान निकाल के दे देते हैं बात पूछे तुसी क्या मसला है क्या नहीं है बिल्कुल बिल्कुल नहीं वो नाजायज चलान करते हैं आप हां नाजायज जायज नहीं अगर आपका लाइसेंस वगैरह ना बना हो तो कर दें फिर ये तो है वो ये तो जरूरी है फिर भी करते हैं लाइसेंस बनने के बावजूद करते हैं हां बोला ये बोलते हैं ये ऐसी आती है चाचू जी इंजी गल है जी हां जी तुसी भी ड्राइवर हो जी ताडे कितनी दफा चलान होए कई चलान है चलान हर बार थक मेनू जी अच्छा रोड के पैसे का नहीं बचते मतलब तानू बचत ही नहीं होनी इतना चलान हो जाता असा एक वेले खुद रोटी छोड़ लेनु एक टाइम दी अच्छा,
ਵੀ ਤਾਂ ਸਾਡੇ ਮਹਿਮਾਨ ਹੋ ਯਾਰ ਮੁਰਸ਼ਾ ਜੀ ਕੀ ਸੂਰਤ ਹਾਲ ਹੈ ਚਲਾਨ ਕੀ ਵੱਧ ਕਰਦੇ ਨੇ ਇਸ ਲਈ ਤੁਸੀਂ ਬੈਠੇ ਹੋ ਕੀ ਡਰਾਈਵਰ ਹੋ ਤੁਸੀਂ ਕਿੰਨਾ ਕੁ ਚਲਾਨ ਕਰਦੇ ਹੁੰਦੇ ਹੋ ਤੁਸੀਂ ਆਤੀ ਹੈ ਨਹੀਂ ਉਹ ਕਹਿੰਦੇ ਤੁਹਾਡਾ ਲਾਇਸੈਂਸ ਨਾ ਬਣੇ ਇਸ ਲਈ ਕਰੀਦਾ ਲਾਇਸੈਂਸ ਸਾਰਿਆਂ ਕੋਲ ਹੈਗਾ ਕੋਈ ਕੰਪਨੀ ਕੋਈ ਟਰਾਂਸਪੋਰਟਰ ਲਾਇਸੈਂਸ ਤੋਂ ਬਗੈਰ ਡਰਾਈਵਰ ਨੂੰ ਗੱਡੀ ਦਿੰਦਾ ਨਹੀਂ ਤੇ ਫਿਰ ਮਤਲਬ ਕਿ ਜ਼ਿਆਤੀ ਕਰ ਰਹੇ ਜ਼ਿਆਤੀ ਕਰ ਰਹੇ ਆ ਤੇ ਜੋ ਚੀਜ਼ ਗੱਡੀ ਦੇ ਕਾਗਜ਼ ਹਰ ਚੀਜ਼ ਪੂਰੀ ਹਰ ਸ਼ੈ ਮੁਕੰਮਲ ਹੁੰਦੀ ਆ ਫਿਰ ਵੀ ਜੁਰਮਾਨਾ ਕਰਦੇ ਆ ਤੇ ਕਦੋਂ ਤੱਕ ਬੈਠੇ ਹੋ ਇੱਥੇ ਕੱਲ੍ਹ ਤੇ ਕੱਲ੍ਹ ਸ਼ਾਮ ਦੇ ਤੇ ਅਗਰ ਨਹੀਂ ਹੈ ਮੰਨਦੇ ਫਿਰ ਵੀ ਬੈਠੇ ਰਹੋਗੇ ਬੈਠੇ ਰਹਾਂਗੇ ਜਿੰਨੀ ਦੇਰ ਤੱਕ ਮੁਤਾਲਬਾ ਪੂਰਾ ਨਹੀਂ ਹੋਏਗਾ ਅਸੀਂ ਬੈਠੇ ਆ ਅੱਛਾ ਕਿੱਥੋਂ ਆਏ ਹੋ ਜੀ ਜ਼ਿਲ੍ਹਾ ਕਸੂਰ ਤੋਂ ਤੇ ਇਹ ਕੀ ਮਤਲਬ ਕਿ ਜ਼ਿਆਤੀ ਹੋ ਰਹੀ ਤੁਹਾਡੇ ਨਾਲ ਹਾਂਜੀ ਕਿਉਂ ਹੋ ਰਹੀ ਜ਼ਿਆਤੀ ਕੀ ਵਜ੍ਹਾ 10-10 ਹਜ਼ਾਰ ਦੇ 20-20 ਹਜ਼ਾਰ ਦੇ ਚਲਾਨ ਹੁੰਦੇ ਨੇ ਗੱਡੀਆਂ ਦੇ ਹਾਂਜੀ ਇਹ ਛੋਟੀਆਂ ਗੱਡੀਆਂ ਮਜ਼ਦਾ ਗੱਡੀਆਂ ਉਹ ਕਹਿੰਦੇ ਤੁਹਾਡਾ ਲਾਇਸੈਂਸ ਨਹੀਂ ਹੈਗੇ ਤੁਹਾਡੇ ਕੋਲ ਸਭ ਕੁਝ ਹੁੰਦਾ ਸਿਰਫ ਉਹ ਵਜ਼ਨ ਦੀ ਪਾਬੰਦੀ ਉਹ ਕਹਿੰਦੇ ਨੇ 6 ਟਨ ਪਾਓ ਅਸੀਂ 10 ਟਨ ਪਾਉਣੇ ਆ ਅੱਛਾ ਹਾਂ ਐਸ ਹੋਏ ਨਾਲ ਚਲਾਨ ਹੁੰਦਾ ਹਾਂਜੀ ਤੇ ਆਏ ਕਿੱਥੋਂ ਤੁਸੀਂ ਮੈਂ ਜ਼ਿਲ੍ਹਾ ਕਸੂਰ ਤੋਂ ਆਇਆ ਜੀ ਅੱਛਾ ਜੀ ਚਲੋ ਚਲੋ ਕੋਈ ਗੱਲ ਨਹੀਂ ਭਾਜੀ ਨੀਂਦਾਂ ਪੂਰੀਆਂ ਹੋਈਆਂ ਨੇ ਕਿ ਨਹੀਂ ਕੀ ਗੱਲ ਹੈ ਕੀ ਮਾਮਲਾ ਆਦਰੇ ਹੈ ਕਦੋਂ ਉੱਠਣਾ ਜਲਾਲ ਅੱਛਾ ਤੁਹਾਡੇ ਮੁਤਾਲਬੇ ਮੰਨਣ ਜਾਣਗੇ ਕਿ ਨਹੀਂ ਕਿਤੋਂ ਇਹ ਜਿਹੜੇ ਮੁਤਾਲਬੇ ਸਾਡੇ ਮੋਟਰਵੇ ਬੰਦ ਹੋਏ ਤੇ ਮਣੀਨੇ ਨੇ ਇੱਥੇ ਕਿਤੇ ਮਣੀਨੇ ਨੇ ਵਾਲਡਨ ਦਾ ਸਾਡਾ ਚਾਹ ਜ਼ੋਰ ਹੀ ਕੋਈ ਨਹੀਂ ਵਾਲਡਨ ਤੁਹਾਨੂੰ ਕੀ ਆਉਂਦੀ ਮੋਟਰਵੇ ਤੰਗ ਕਰਦੀ ਸਾਨੂੰ ਅੱਛਾ ਮੋਟਰਵੇ ਤੁਹਾਨੂੰ ਬਹੁਤਾ ਤੰਗ ਕਰਦਾ ਕਿੰਨਾ ਕੁ ਚਲਾਨ ਕਰਦੇ ਨੇ ਤੁਹਾਡਾ 25,000 ਤੱਕ ਚਲਾਨ ਕਰਦੇ 25,000 ਤੱਕ ਇੰਨੀ ਬਚਤ ਨਾ ਹੋਏ ਤੁਹਾਡੀ ਕੋਈ ਮਾਲਕ ਮਕਾਨ ਵੇਚਦੇ ਨੇ ਗੱਡੀਆਂ ਚਲਾਉਂਦੇ ਰਹਿਣ ਅੱਛਾ ਇਹਨਾਂ ਕਸੂਰਵਾਰ ਕੌਣ ਹੈ ਕਸੂਰਵਾਰ ਜਿਹਨਾਂ ਗੱਡੀਆਂ ਬਣਾਈਆਂ ਨਹੀਂ ਹਕੂਮਤ ਇਹ ਕੌਣ ਹੈ ਨਵਾਜ਼ੀ ਦੇ ਸਰਦਾਰ ਗੱਡੀਆਂ ਬਣਾਈਆਂ ਨੇ ਉਹ ਕਸੂਰਵਾਰ ਨੇ ਅੱਛਾ ਨਾ ਗੱਡੀਆਂ ਹੁੰਦੀਆਂ ਨਾ 25,000 ਜਮਾਨਾ ਹੋਵੇ ਉਹ ਕਹਿੰਦੇ ਤੁਹਾਡੇ ਕੋਲ ਲਾਇਸੈਂਸ ਨਹੀਂ ਹੁੰਦਾ ਇਸ ਲਈ ਕਰੀਦਾ 10,000-15,000 ਚਲਾਨ ਜਿਹੜੇ ਸਨ ਜਿਹਦੇ ਕੋਲ ਹੋਵੇ ਤੇ ਹੁੰਦਾ ਉਹਨਾਂ ਨਹੀਂ ਕਰਦੇ ਕਹਿੰਦੇ ਆ ਵਾਰਡਰਾਂ ਦੇ ਪਿੱਛੇ ਕਹਿ ਰਹੇ ਆ ਵਾਰਡਰਾਂ ਦੇ ਵਿਚਾਰਿਆਂ ਕੀ ਕਰਨਾ ਉਹ ਮੈਨੂੰ ਦੱਸਣ ਦੇ ਆ ਕਹਿੰਦਾ ਅਸੀਂ ਲਾਇਸੈਂਸ ਸਾਰਿਆਂ ਦਾ ਨਹੀਂ ਕਰਦੇ ਭਾਈ ਜਾਨ ਮੋਟਰ ਵੇਚ ਕਰਦੀ ਹੈ ਉਹਦੇ ਨਾਲ ਸੰਦ ਮੰਗਦੀ ਨਹੀਂ ਉਹਦੇ ਨੰਬਰ ਦਿਓ ਆਪਣਾ ਮੋਬਾਈਲ ਨੰਬਰ ਸਾਡੇ ਲੱਥਣ ਤੋਂ ਪਹਿਲੇ ਨੇ ਚਲਾਨ ਕਰਕੇ ਆਉਂਦੇ ਕੀ ਕਹਿ ਰਹੇ ਹੋ ਸਾਜੀ ਜਿਹੜੇ ਇੱਥੇ ਕਿ ਗੱਡੀ ਮੋਟਰਵੇ ਤੇ ਜਾਂਦੀ ਪਈ ਜਾਂਦੀ ਹੈ 5-6 ਟਨ ਸਾਡੇ ਕੋਲ ਵਜ਼ਨ ਹੁੰਦਾ ਤੇ ਉਹਦੇ ਵਿੱਚ ਉਹਨਾਂ ਨੇ ਸਾਡੇ ਕਾਗਜ਼ ਉਹਨਾਂ ਦਾ ਹੱਕ ਬਣਦਾ ਤੇ ਸਾਡੇ ਤੋਂ ਕਾਗਜ਼ ਚੈੱਕ ਕਰਨ ਮਤਲਬ ਤੁਸੀਂ ਹੱਕ ਤੇ ਖਲੋਤੇ ਹੋ ਹਾਂਜੀ ਹੱਕ ਤੇ ਖਲੋਤੇ ਆ ਤੇ ਅੱਜ ਦੂਸਰੀ ਦਿਹਾੜੇ ਖਲੋਤੇ ਆ ਅੱਛਾ 2 ਦਿਨ ਹੋ ਗਏ ਨੇ ਤੁਹਾਨੂੰ ਹਾਂਜੀ ਮੋਟਰਵੇ ਤੇ ਜਾਂਦੇ ਪਏ ਉਹਨਾਂ ਦਾ ਹੱਕ ਬਣਦਾ ਸਾਡਾ ਲਾਇਸੈਂਸ ਚੈੱਕ ਕਰਨ ਬਿਲਕੁਲ ਸਾਡਾ ਵਜ਼ਨ ਚੈੱਕ ਕਰਨ ਸਾਡੀ ਬਿਲਟੀ ਚੈੱਕ ਕਰਨ ਸਾਡੇ ਗੱਡੀ ਦੇ ਕਾਗਜ਼ਾਤ ਚੈੱਕ ਕਰਨ ਸਹੀ ਗੱਲ ਹਾਂ ਬਿਲਕੁਲ ਸਾਡੇ ਕੋਲ ਕਾਗਜ਼ਾਤ ਨਹੀਂ ਹਨ ਸਾਡਾ ਚਲਾਨ ਕੱਢਣ ਅਸੀਂ ਮੰਨਣ ਨੂੰ ਤਿਆਰ ਸਹੀ ਗੱਲ ਹੁਣ ਇਹਦੇ ਮਕਸਦ ਇਹ ਉੱਥੇ ਵੀ ਨਾ ਇਹਨਾਂ ਠੋਕਰ ਚੜਦੇ ਆ ਤਾਂ ਨਾਕਾ ਲੱਗਿਆ ਉੱਥੇ 5,000 ਦਾ ਕਟਾਉ ਦੋ ਕੰਡੇ ਦੇ ਗਏ ਉੱਥੇ ਜੀ ਸਾਡਾ 50 ਕਿਲੋ ਵਜ਼ਨ ਵੱਧ ਗਿਆ ਮੋਟਰ ਗੱਡੀ ਹੈ ਕੋਈ ਅਸੀਂ ਤੋਲ ਕੇ ਥੋੜੀ ਵਜ਼ਨ ਪਾ ਰਹੇ ਹਾਂ 50 ਕਿਲੋ ਵਜ਼ਨ ਕੱਢ ਗਿਆ ਜੀ 5,000 ਦਾ ਚਲਾਨ ਕਟਾਉ ਜਾਵਾਂਗੇ ਉਹਨਾਂ ਨੇ ਕੰਡੇ ਦੀ ਪਰਚੀ ਸਾਡੇ ਤੋਂ ਲੈ ਲੈਣੀ ਉਹਨਾਂ ਨੇ ਆਖਣਾ ਜੀ ਇਹ ਲੈ 5,000 ਰੁਪਏ ਦੀ ਚੈਟ ਇਹਦੇ ਪਿੱਛੇ ਕੌਣ ਹੈ ਹਕੂਮਤ ਇਹ ਕੌਣ ਹੈ ਕਿਹੜੇ ਬੰਦੇ ਨੇ ਹੁਣ ਜਿਹੜੇ ਬੰਦੇ ਮੋਟਰ ਵੇਆ ਲਖਲੋਦੇ ਨੇ ਆਖਰ ਉਹੀ ਹਕੂਮਤ ਦੇ ਹੀ ਨੇ ਉਹਨਾਂ ਕਰਦੇ ਨੇ ਚਲ ਅੱਲਾ ਤੁਹਾਡੇ ਮੁਤਾਲਬਾਤ ਪੂਰੇ ਕਰੇ ਬਾਏ।